सत श्री अकाल एंड कॉपी टू वाल साडा पुराना डायलॉग। अच्छा अज स्टार्ट कर रहे हैं नवी राइड। अज अपनी राइड हैगी इंडियोर वालों लुधियाना पैडलर्स वालों तो इंडियोर रेंस आ ते अपने बंबे साइकिल तो स्टार्ट होएगी तो जाएगी लडवाल टोल प्लाजा वाल। तो नाल अज मेरा दोस्त मिकी आ। अज मिकी का हैप्पी बर्थडे आ ते नाल मेरा छोटा भरा मेरा बेटा। अज गुरबख्श भाजी जी किसी काम से कोई तो वह अज आ नहीं सके तो उन्होंने इस करके जो ब्लॉग की ड्यूटी है वह दास नूं दित्ती है। तो बाकी एक बंदा साडा रहिंदा हले तो बस वो वेट कर रहे हैं। थोड़ा जिहा लेट तो हो गया सी साडे ग्रुप नूं लेट होने की आदत तो बाकी जदों भी आउंदा वा बस तुरदे आ फिर अगे तुहानूं झाके माके दिखावांगे भाजी का पुराना डायलॉग। जो भी रास्ते च होप सानूं साडा ब्लॉग सानूं वधिया लगेगा तो बाकी नीचे कमेंट जरूर कर दिओ तो सबसक्राइब भी कर दिओ चैनल। तो कोई नवी चीज़ ऐड करनी होवे साडे ग्रुप ब्लॉग दे विच जां कोई होर सिस्टम होवे तां जरूर सानूं मैसेज जरूर करिओ कमेंट करिओ जरूर। तो चलो वेट करते हैं बंदे दी किहड़ा बंदा कदों आऊगा। लो जी ये बंदा सिमरजीत सिंह मठाड़ू जिहड़ा सब तो लेट हो रहा वा। चलो फिर मित्रो आप लेट हो रहे अज हल्की हल्की ठंड तो है बट ठंड च थोड़ा साइकिल चलाने का बड़ा नजारा तो धुंध भी है हल्की हल्की। बाकी साडा जिहड़ा हैगा रूट वही सेम लास्ट वाला रहेगा आई थिंक बॉम्बे साइकिल तो लोडेवाल टोल प्लाजा वाल जावे उस तो बाद यू टर्न मार के उतों तो दोबारा फिर बॉम्बे साइकिल दी आवेंगे तो रिफ्रैशमेंट आई थिंक बॉम्बे साइकिल वाले ही आते बाकी देखते हैं अज रिफ्रैशमेंट दे विच की आएगा। ये साडा बंदा ज़्यादा तेज आ खिंच दे मिकी खिंच दे चलो दिखाने आगे फिर तुम झाके माके। वाहेगुरु जी का खालसा वाहेगुरु जी की फतेह। बाबा दीप सिंह जी का गुरुद्वारा वा अज थोड़े लेट हो गए असं कहते उ ढोल वगैरह बजी जाते तुरन की तैयारी के समझ लो वो बस जब तक पहुँच ही जाना तकरीबन तकरीबन आप मिकी खिच के वी आर टू लेट। बाकी साडे ग्रुप की की खासियत आ भी सब नूं नाल लैके चली दा इस करके असं सब तो पिछे रह जाने साडे कुछ मैंबर है जिन्होंने मॉर्निंग जगाना भी पैंदा वा तो बट सब तो साथ नाल ही मज़ा आउंदा जे कल्ला कल्ला साइकलिंग ते जावीए उहदे नाल मज़ा नहीं आउंदा फिर। चलो लो जी पहुँच गए अपने स्वागत दे विच ढोल वाले बुलाए वे इन्होंने बोले सोने यार सॉरी फॉर द लेट यार अंग्रेजी नहीं बोलनी पंजाबी है। और हांडा साहब क्या हाल चाल है और जनाब क्या हाल चाल जी। ये साढ़े होनहार बंदा जो सब तो पहला पहुंचा साड़ी लाज रख लैंदा वा छोटा वीर। हाँ ये बॉम्बे साइकिल पहुंच गए असि इतों अज की राइड स्टार्ट होनी है। और जनाब नंबर दो थैंक यू जी वेलकम नंबर दे दो उपरली प्लीज थैंक यू जी। जी आप नंबर मिल चुके वा शर्ट अप एंड लैगस एद 027 अपना है 29 इन लगाने आप साइकिल के अगे तो एंट्रीज कराती अपन सारिया थैंक यू जी एंट्रीज कराती अपन करवाया यार साड़ी भी चलो ते
अपना साइकिल दे लग गया लोगो नंबर 29 नंबर ते भाई ने दी मॉर्निंग रिफ्रेशमेंट पानिया ते चॉकलेट मॉर्निंग मैं बढ़िया ही हाँ अंदर इधर खड़िया नाल ही 15 लाख का साइकिल सुटता मैं ओए सही गल है ते और सामने खड़ा वा हां ठीक है चक सिमरनजीत भाजी मॉर्निंग खोली बड़ी दुकान जसमन भाजी नवे नवे साइकिल इन्होंने जसियाँ ये साड़ा बंदा एंट्रीज कर रहा सब दियाँ किसी ने भी साइकिल वगैरह परचेज करना हो तो इन्होंने को जो मर्जी पहुँचो बहुत वधिया रेंज दे आ गए भाजी बहुत वधिया रेंज दे ते बिल्कुल रीजनेबल प्राइस से मिलेंगे तुहानू ते क्वालिटी सर्विस वगैरह भी करते बहुत वधिया करते मैं अपने साइकिल की सर्विस हमेशा इत्थे करवाउंदा ते बाकी एक्सेसरीज भी सारी आउंदी इन्हां कोले जदों मर्जी पहुँचो इन्हां कोले इन्हां दी जिहड़ी शॉप आ उह हैगी आ हीरो बेकरी चौंक दे नाल ही आ ते इह गिल रोड दे ब्रांच भी हैगी आ राइड दीआं तैयारियां ਲੋ ਜੀ ਸਾਈਕਲਿੰਗ ਹੋ ਗਈ ਸਟਾਰਟ ਓ ਵਾਹ ਕੀ ਬਾਤ ਹੈ ਇਹ ਬੰਦਾ ਆਪਣੇ ਕੰਮ ਤੇ ਹੋ ਗਿਆ ਸਟਾਰਟ ਇਹ ਬੰਦਾ ਉਹੀ ਸਾਊ ਬੰਦਾ ਜਿਹੜਾ ਘਰੇ ਸਾਊ ਬਣਿਆ ਸੀ ਬਹੁਤ ਜ਼ਿਆਦਾ ਪਰ ਆਪਣੇ ਗਰੁੱਪ ਦਾ ਨਾਮ ਵੀ ਇਹਦੇ ਕਰਕੇ ਹੀ ਆ ਕਿਉਂ ਬਈ ਓ ਲੈ सारे नंबर अपने ही काले कपड़े पाए हुए ने अगे ਉਹਨਾਂ ਸਾਨੂੰ ਪੱਟ ਲੈਣਾ ਜਿਹੜੇ ਆਪਣੇ ਬਣਾਏ ਹੋਏ ਨੇ ਆਏ ਹਾਏ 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 ਅੱਜ ਮਿੱਕੀ ਦਾ ਅੰਦਰਲਾ ਸ਼ੇਰ ਜਾਗ ਪਿਆ ਹੈ ਸ਼ੇਰ ਦਾ ਜਾਗਣੇ ਅੰਦਰੋਂ ਦੇਖੀ ਅੱਗੇ ਜਾ ਕੇ ਜਾਗਣਗੇ ਹੈ ਫੌਜੀ ਸਾਹਿਬ ਤੁਹਾਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਫੌਜੀ ਸਾਹਿਬ ਅਪਿੰਦਰ ਭਾਜੀ ਗੁਰਬਖਸ਼ ਭਾਜੀ ਅੱਜ ਆਪਣੇ ਨਾ ਗਰੁੱਪ ਦੀ ਅਸਲ ਮੈਂ ਰੌਣਕ ਨਹੀਂ ਹੈ ਜ਼ਿਆਦਾ ਤਾਂ ਕਰਕੇ ਨਾ ਥੋੜ੍ਹਾ ਜਿਹਾ ਲੱਗ ਰਿਹਾ ਵਾ ਬਾਕੀ ਭਾਜੀ ਹੁੰਦੇ ਆ ਉਹ ਵਧੀਆ ਰੌਣਕ ਬਣਾ ਦਿੰਦੇ ਆ ਚੱਲ ਤੂੰ ਵੀ ਆ ਲੋ ਜੀ ਬੰਦੇ ਆਪਣੇ ਲਾਗੇ ਰੇਸ ਲਾਉਣ ਇਹ ਬੰਦਾ ਮਸਤ ਬੋਲਾ ਮੋਏ ਮੋਏ ਸ੍ਰੀ ਅਕਾਲ ਚੜਾ ਮਾਰੀ ਦਾ ਬਹੁਤ ਸਾਜੇ ਤੇ ਬਾਹਰ ਗਈ ਜੈ ਅੱਜ ਮੈਂ ਸਾਈਕਲਿੰਗ ਦੇ ਆ ਕੇ ਅਸੀਂ ਦੁਬਾਰਾ ਬੱਚੇ ਬਣ ਜਾਂਦੇ ਆ ਪਰ ਬੱਚੇ ਬਣਨ ਮਜ਼ਾ ਵੀ ਹੁੰਦਾ ਬਸ ਬਚਪਨ ਦੇ ਦਿਨ ਯਾਦ ਆ ਜਾਂਦੇ ਆ ਬਾਰ ਬਾਰ ਸਹੀ ਗੱਲ ਆ ਇੱਥੋਂ ਹਲਕੀ ਹਲਕੀ ਧੁੰਦ ਸਟਾਰਟ ਹੋ ਗਈ ਆਈ ਥਿੰਕ ਸਨ ਵੀ ਨਿਕਲੇ ਵਾਲੀ ਰੋਡ ਆ ਜਲੰਧਰ ਵੀ ਬਣ
अज तो साड़ी वी आई पी एंट्री हो रही है, नाल दी नाल मूवी वाले भी चल रहे हैं, दी पैडलर्स की टीम वाले वीडियो बना रहे नाल दी नाल। थैंक यू भाजी, वीडियो सेंड कर दो वाली। हाँ जी हूँ गा सोने सोने नहीं भरावा, तो साइकिल की चैन उतर गई थी। अज फिर उपर उपर जाना ओया बल्ले बल्ले हो गई तुंदी चादर देखो पिछली भी खेतां दे उत्ते। लास्ट टाइम तो बहुत ज्यादा धुंद सी, इस बार थोड़ी घट आ। अच्छा अपने शहर नहीं धुंद पैंदी, जिहड़ा मेन शहर तो बाहर जाना मेन ते उत्ते ज्यादा धुंद रहिंदी आ। ਇਹ ਲੱਗਦਾ ਧੁੰਦ ਸਾਡਾ ਖੇੜਾ ਨਹੀਂ ਛੱਡਦੀ। ਲਾਸਟ ਸੰਡੇ ਵੀ ਇਧਰਲੇ ਪਾਸੇ ਆਏ ਸੀਗੇ, ਉਦੋਂ ਧੁੰਦ ਵੀ ਪੂਰੀ ਸੀਗੀ, ਅਤੇ ਇਸ ਵਾਰ ਥੋੜ੍ਹੀ ਘੱਟ ਆ ਲੇਕਿਨ ਧੁੰਦ ਹੈ ਜ਼ਰੂਰ। ਜੇ ਧੁੰਦ ਨਾ ਹੋਵੇ ਤਾਂ ਸਾਈਡ ਦਾ ਵਿਊ ਬਹੁਤ ਵਧੀਆ ਆਉਂਦਾ ਇੱਥੋਂ, ਕਿਉਂਕਿ ਆਲੇ ਦੁਆਲੇ ਸਾਰੇ ਖੇਤ ਹੀ ਖੇਤ ਆ। ਅਤੇ ਐਂਟਰ ਹੋਇਆ ਇੱਥੇ ਜ਼ਿਆਦਾ ਧੁੰਦ ਆ, ਅਤੇ ਸੂਰਜ ਦੇਵਤਾ ਦਾ ਕੋਈ ਨਾਮੋ ਨਿਸ਼ਾਨ ਨਹੀਂ। ਲਓ ਜੀ ਸਾਡਾ ਗਰੁੱਪ ਪਿੱਛੇ ਆ ਸਾਰਾ, ਅੱਜ ਲਾਈਨ ਵਾਈਜ਼ ਜਾ ਰਹੇ ਹਾਂ ਸਾਰੇ। ਹਾਂਜੀ ਭਾਈ ਸੰਡੇ ਰਾਈਡਰ ਕਿੱਦਾਂ ਲੱਗਿਆ ਕਰੋ ਫਿਰ? ਨਜ਼ਾਰੇ ਆ, ਅਸੀਂ ਉਹਨੇ ਸਭ ਤੋਂ ਪਿੱਛੇ ਹਾਂ ਪਰ ਨਜ਼ਾਰੇ ਸਭ ਤੋਂ ਵੱਧ ਲੁੱਟਦੇ ਹਾਂ, ਕਿਉਂਕਿ ਇੱਕ ਬੰਦੇ ਨੇ ਕਹਿੰਦਾ ਰੁਕਣਾ ਵਾ ਤਾਂ ਸਾਰੇ ਉੱਥੇ ਨਾਲ ਹੀ ਰੁਕ ਜਾਂਦੇ ਆ। ਹੋ ਹਲਕਾ ਸੂਰਜ ਦਿਖ ਰਿਹਾ ਵਾ, ਆਇਆ ਸੂਰਜ ਆ ਜਾਓ ਬਾਹਰ। ਦੇਖੋ ਨਜ਼ਾਰਾ ਖੇਤਾਂ ਦਾ, ਸ਼ੁੱਧ ਅਤੇ ਸਾਫ਼ ਹਵਾ। ਲਾਡੋ ਵੱਲ 9 ਕਿਲੋਮੀਟਰ, ਹਾਲੇ 9 ਕਿਲੋਮੀਟਰ ਪਿਆ ਵਾ, 9 ਕਿਲੋਮੀਟਰ ਤੋਂ ਬਾਅਦ ਯੂ ਟਰਨ ਮਾਰਨਾ। ਟੋਟਲ ਅੱਜ 50 ਕਿਲੋਮੀਟਰ ਦੇ ਕਰੀਬ ਹੋ ਜਾਣੀ ਰਾਈਡ। ਇਹ ਦੇਖੋ ਤੁਹਾਨੂੰ ਬਿਸਤਰ 'ਚ ਬੈਠਿਆਂ ਨੂੰ ਤੁਹਾਨੂੰ ਦਿਖਾਉਂਦੇ ਹਾਂ ਸਟੰਟ ਬਾਈ ਮਾਰ ਦੇ ਇੱਕ ਅੱਧਾ। ਉਹ ਯਾਰ ਮਾਰਨ ਦਾ ਅੱਗੇ ਅੱਗੇ ਮਾਰ ਚੱਕਦੇ ਨਹੀਂ ਬੱਚੇ, ਕੋਈ ਵੀ ਪਿਓ ਆ ਨਾ ਉਹਨੂੰ ਡਰ ਤਾਂ ਹੁੰਦਾ ਹੀ ਹੁੰਦਾ ਵਾ। ਹਾਂਜੀ ਇੱਥੇ 2 ਮਿੰਟ ਦਾ ਲਿਆ ਸੀ ਬ੍ਰੇਕ। ਆਂਟੀ ਨੂੰ ਭੇਜੀ ਤਿਆਰੀ ਹੋਈ ਪਈ ਹੋਈ ਆ। ਉਹ ਸੰਡੇ ਰਾਈਡਰ ਦਾ ਇਹ ਨਾਰਾ ਵਾ ਪਿੱਛੇ ਰਹਿਣਾ ਤੇ ਇੰਜੋਏ ਕਰਨ ਦੱਬ ਕੇ। ਆਪਾਂ ਵੈਸੇ ਸਾਈਕਲ ਭੰਗੜਾ ਪਾਉਣ ਸਭ ਤੋਂ ਅੱਗੇ ਹੁੰਦੇ ਹਾਂ, ਭੰਗੜਾ ਸਾਡਾ ਜਿੱਥੇ ਗਾਣੇ ਚੱਲਦੇ ਆ ਉੱਥੇ ਨਾਲ ਹੀ ਭੰਗੜਾ ਨਿਕਲ ਆਉਂਦਾ। ਇਹ ਅੱਜ ਸਾਨੂੰ ਚੌਕਲੇਟ ਮਿਲੇ ਆ 1 ਬਾਈਟ ਬਸ। ਓ ਚੱਲ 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 1 ਮੋਰ ਟਾਈਮ। ਅੱਜ ਫਿਰ ਨਹੀਂ ਤੇਰੀ ਚੈਨ ਵੱਜਦੀ। ਉਹ ਜੀ ਸੂਰਜ ਦੇਵਤਾ ਦੇ ਦਰਸ਼ਨ ਹੋ ਗਏ। ਚਲੋ ਆ ਗਏ ਜੀ ਟੋਲ ਪਲਾਜ਼ਾ ਤੇ ਲੋਡੋਵਾਲ ਦੇ, ਤੇ ਮੈਂ ਤਾਂ ਸ਼ਾਇਦ ਅੱਗੇ ਵੀ ਜਾਣਾ ਵਾ ਲਾਸਟ ਟਾਈਮ ਵਾਂਗੂ, ਪਰ ਨਹੀਂ ਇੱਥੋਂ ਬੈਕਗਰਾਊਂਡ ਹੀ ਆ ਦੇਖੋ, ਇੱਥੋਂ ਯੂ ਟਰਨ ਮਾਰਨਾ ਵਾ ਇਹਨਾਂ ਨੇ, ਤੇ ਇਸ ਤੋਂ ਅੱਗੇ ਨਹੀਂ ਜਾਣਾ ਕਿਸੇ ਨੇ ਵੀ, ਸਾਰੇ ਇੱਥੋਂ ਹੀ ਬੈਕ ਕਰਨ ਜਾਣਗੇ।
ਇਹ ਸਾਡਾ ਗਰੁੱਪ ਸਾਈਡ ਤੇ ਖੜਾ ਵਾ। ਅੱਜ ਕਾਫੀ ਸਾਈਕਲਿਸਟ ਹੈਗੇ ਆਪਣੇ ਨਾਲ, ਹੋਣਗੇ 50 ਦੇ ਕਰੀਬ ਘੱਟੋ ਘੱਟ। ਸਾਡੇ ਕੋਲ ਹਾਇਆਬੂਸਾ ਬਾਈਕ ਲੰਘੀ ਸੀਗੀ ਤੇ ਮੀਤ ਨੇ ਆਪਣੀ ਸਾਈਕਲ ਹੀ ਹਾਇਆਬੂਸਾ ਬਣਾ ਦਿੱਤੀ ਚਲਾ ਕੇ ਦਿਖਾਈ। ਲਓ ਜੀ ਸੂਰਜ ਆ ਗਿਆ, ਚੜ ਗਿਆ ਤੇ ਹੁਣ ਇੱਥੋਂ ਵਾਪਸੀ ਦੀਆਂ ਤਿਆਰੀਆਂ। ਪਰ ਅੱਜ ਠੰਡ ਘੱਟ ਆ ਤੇ ਨਜ਼ਾਰੇ ਪੂਰੇ ਆ। ਮਿੱਕੀ ਦਾ ਜਾਣਾ ਸਫਲ ਹੋ ਗਿਆ, ਬਹੁਤ ਮਜ਼ਾ ਨਜ਼ਾਰੇ। ਸਾਰੇ ਅੱਜ ਫੋਟੋਗ੍ਰਾਫੀ ਕਰਨ ਲੱਗੇ ਆ, ਇੱਕ ਆਪਣੇ ਤੋਂ ਪਿੱਛੇ ਵੀ ਖੜੇ ਆ ਫੋਟੋਗ੍ਰਾਫੀ ਕਰਦੇ ਅੱਜ। ਪਤਾ ਕੀ, ਅੱਜ ਸੂਰਜ ਹਲਕਾ ਹਲਕਾ ਨਿਕਲ ਰਿਹਾ ਵਾ ਤੇ ਆਲੇ ਦੁਆਲੇ ਹਲਕੀ ਹਲਕੀ ਧੁੰਦ ਛਾਈ ਵੀ, ਇਹਦੇ ਕਰਕੇ ਵਿਊ ਇੰਨਾ ਸੋਹਣਾ ਆ ਰਿਹਾ ਨਾ। ਹਾਂ ਦੇਖੋ ਬਾਕੀ ਸਾਡੇ ਸੰਡੇ ਰਾਈਡਰ ਦੀ ਚੜ੍ਹਾਈ ਆ ਸਾਰੇ ਪਾਸੇ, ਜਿੱਥੇ ਵੀ ਜਾਈਦਾ ਸੰਡੇ ਰਾਈਡਰ ਹੁੰਦੀ ਆ। ਸਾਡਾ ਇੱਕ ਮੈਂਬਰ ਬਹੁਤ ਤੇਜ਼ ਸਪੀਡ 'ਤੇ ਆ ਰਿਹਾ ਉਹ ਸਾਡੇ ਨਾਲ ਨਾਲ, ਅਸੀਂ ਸੋਚਦੇ ਸੀ ਕਿੱਥੇ ਰਹਿ ਗਿਆ ਮਿੱਕੀ। ਮਿੱਕੀ ਤਾਂ ਹੋਰ ਹੀ ਸਕੀਮਾਂ ਦਾ ਹੀ ਵਰਦਾ ਦੇ। ਉਹ ਠੀਕ ਆ ਸਾਈਕਲ ਤੇਰਾ, ਠੀਕ ਆ। ਭਈਆ ਪੱਟੂ ਪਿੰਗਾ ਹੋ ਗਿਆ ਚੱਕਾ ਜਾ ਕੀ ਬੋਲੇ। ਚੱਲ ਕੋਈ ਨੀ, ਇਹਨੂੰ ਨਵੇਂ ਨਵੇਂ ਪੰਗੇ ਲੈਣ ਦੀ ਆਦਤ ਆ। ਆ ਜਾ ਮਿੱਕੀ, ਰੋਟੀ ਪਾਣੀ ਚਲ ਫ੍ਰੀ ਰਿਫਰੈਸ਼ਮੈਂਟ ਨਹੀਂ, ਬਾਕੀ ਇਹ ਚਲਾਉਣ 'ਚ ਤਾਂ ਕੋਈ ਦਿੱਕਤ ਨਹੀਂ, ਪਰ ਇਹਦਾ ਪੇਟ ਖਰਾਬ ਆ ਅੱਜ। ਸਾਈਕਲ ਰਾਈਡਰ ਨਾਲ ਬੜਾ ਕੁਛ ਹੋ ਜਾਂਦਾ, ਅੱਜ ਇਹਦੇ ਨਾਲ ਇਹ ਵੀ ਹੋ ਗਿਆ। ਉਹ ਹੁਣ ਚਿੱਟਾ ਕਰਦੀ ਸਾਡੇ ਇਸ ਵੇਲੇ ਨਾਲ ਇੱਕ 15 ਲੱਖ ਦਾ ਸਾਈਕਲ ਚੱਲ ਰਿਹਾ ਦੇਖੋ, ਜਿਹੜਾ ਗ੍ਰਾਮੀਨ ਉੱਤੇ ਲੱਗਿਆ ਨਾ 53,000 ਦਾ ਹੀ ਆ ਇਹ। ਕਿਹੜੇ? ਹਾਂ 53,000 ਦਾ ਹੀ ਹੈ। ਚੱਕਲੀ ਹਾਂ ਦੇਖੋ, ਇਹ ਇੰਨਾ ਵਧੀਆ ਸਾਈਕਲ ਅੱਜ ਸਵੇਰੇ ਮਾਰਨਿੰਗ ਪ੍ਰੀਤ ਨੇ ਸੱਟ ਕੇ ਦੇਖਿਆ ਸੀਗਾ ਵੀ 15 ਲੱਖ ਦਾ ਸਾਈਕਲ ਸੱਟ ਕੇ ਕਿੱਦਾਂ ਦਾ ਲੱਗਦਾ। ਬਾਕੀ ਆ ਵੀ ਸਾਈਕਲ ਬਹੁਤ ਵਧੀਆ ਵਾ, ਇਹ ਵਰਲਡ ਦੀ ਬੈਸਟ ਕੰਪਨੀ ਵੈਸੇ ਤਾਂ ਇਸ ਤੇ ਵੀ ਹੈਗੀ ਵੈਸੇ। ਓਕੇ, ਪਰ ਸਭ ਤੋਂ ਵਧੀਆ ਦੇ ਜਿਹੜੇ ਗੇਅਰ ਹੈਗੇ ਉਹ ਵੀ ਵਾਇਰਲੈਸ ਹੁੰਦੇ ਆ ਅਤੇ ਪਿੱਛੇ ਉਹ ਲੱਗਦੀ ਆ ਸੈੱਲ ਲੱਗਣਾ ਬੈਟਰੀ ਹੁੰਦੀ ਆ। ਵਾਹ, ਤੇ ਜਿਹੜੀ ਇਹਦੀ ਹੈਗੀ ਹੈ ਨਾ ਚੇਨ, ਉਹ ਵੀ ਲਿਊਬ ਨਹੀਂ ਹੁੰਦੀ ਹੈ, ਵੈਕਸ ਵਾਲੀ ਹੁੰਦੀ ਹੈ, ਵੈਕਸ ਨੂੰ ਡੁਬੋ ਕੇ ਰੱਖਣਾ ਪੈਂਦਾ। ਠੀਕ ਆ, ਇਹ ਸਪੀਡ ਕਾਫੀ ਖਿੱਚਦਾ ਹੋਣਾ ਫਿਰ ਤਾਂ ਨਾ, ਆ ਵੀ ਸਾਈਕਲ ਸਪੈਸ਼ਲਿਸਟ ਦਾ ਵਾ। ਸ਼ਿਮਾਨੋ ਦੇ 105 ਦੇ ਲੱਗਾ ਗੇਅਰ। ਓਕੇ, ਇਹ ਵੀ ਬੈਸਟ ਕੰਪਨੀ ਆ ਉਹਦੀ ਗੇਅਰਾਂ ਦੀ। ਆ ਜੀ ਨਵੀਂ ਲੱਗੀ ਆ ਵੀ, ਇਹਦੇ ਵਿੱਚ ਵਾਇਰਲੈਸ ਗੇਅਰ ਚੇਂਜਸ ਆ। ਬੈਟਰੀ ਲੱਗਦੀ ਆ ਤੇ ਬੈਟਰੀ ਦੇ ਨਾਲ ਫਿਰ ਚੇਂਜ ਹੁੰਦੀ ਆ ਗੇਅਰ। ਲਓ ਜੀ, ਇਹ ਸੀਗਾ ਅੱਗੇ ਛੋਟਾ ਜਿਹਾ ਬ੍ਰੇਕ ਤੇ ਇਸ ਤੋਂ ਅੱਗੇ ਫਿਰ ਰੈਗੂਲਰ ਜਾਵਾਂਗੇ। ਸਾਡਾ ਇੱਕ ਬੰਦਾ ਮਿੱਕੀ ਉਹ ਥੋੜ੍ਹਾ ਢਿੱਲਾ ਸੀਗਾ, ਉਹ ਅੱਗੇ ਨਿਕਲ ਗਿਆ ਸਾਡੇ ਤੋਂ। ਬੰਦੇ ਮਾਤਰਮ, ਸਾਰੇ ਬੋਲੋ। ਅੱਜ ਫਿਰ ਜਿਹੜਾ ਸੰਡੇ ਰਾਈਡਰ ਗਰੁੱਪ ਆ ਉਹ ਪਿੱਛੇ ਜਾ ਰਿਹਾ ਸਭ ਤੋਂ, ਬਟ ਇੰਜੋਏ ਅਸੀਂ 'ਚ ਸਭ ਤੋਂ ਮੂਹਰੇ ਹੁੰਦੇ ਹਾਂ ਅਤੇ ਵੈਸੇ ਸਾਈਕਲਿੰਗ 'ਚ ਪਿੱਛੇ ਹੁੰਦੇ ਸਭ ਤੋਂ। ਇਸ ਟਾਈਮ ਅਸੀਂ ਨਹਿਰ ਦੇ ਨਾਲ ਨਾਲ ਆ ਰਹੇ ਹਾਂ
ਤੇ ਆਪਣੇ ਜਿੱਥੇ ਪੁਆੜੇ ਪੁੜੇ ਵੀ ਆਪਣੇ ਤਿਆਰ ਵੇਟ ਕਰਦੇ ਆ। ਪਰ ਇੰਨੀ ਰਾਈਡ ਤੋਂ ਬਾਅਦ ਚੁੱਲ੍ਹੇ ਪੁੜੇ ਯਾਰ ਕੁਛ ਵਧੀਆ ਜੀ ਹੈਲਥੀ ਜੀ ਡਾਇਟ ਹੋਣੀ ਚਾਹੀਦੀ ਆ, ਹੈ ਨਾ ਮੇਰੇ ਹੈ। ਹੋਰ ਕੀ ਉਹ ਤਾਂ ਡਬਲ ਵਧੂਗਾ ਸਮਾਂ ਦੀ। ਬਾਕੀ ਨਾਲ ਦੀ ਨਾਲ ਕਮੈਂਟ ਜ਼ਰੂਰ ਕਰਦੇ ਰਹੋ ਸਾਡਾ ਨਾ ਇੱਕ ਹਾਂ ਬਈ ਕੀ ਕਹਿੰਦੇ ਕੀ ਕਹਿੰਦਾ ਕਿਹੜੀ ਉਮਰ ਚ ਬਾਈ ਹਾਲੇ ਉਮਰ ਹੀ ਕੀ ਆ 30+ ਆ ਮੈਂ 30+। ਬਾਕੀ ਇੱਕ ਕਮੈਂਟ ਕਰਕੇ ਦੱਸੋ ਸਾਰੇ ਜਾਣੇ ਸਾਡਾ ਨਾ ਸੰਡੇ ਰਾਈਡਰ ਦਾ ਜਿਹੜਾ ਲੋਗੋ ਆ ਉਹ ਡਿਜ਼ਾਈਨ ਨਹੀਂ ਹੋ ਰਿਹਾ। 3-4 ਲੋਗੋ ਬਣਾਏ ਆ ਅੰਨੀ ਚੜ੍ਹੇ ਸ਼ੋਅ ਹੋ ਰਹੇ ਆ, ਇਹਨਾਂ 'ਚੋਂ ਸਭ ਤੋਂ ਬੈਸਟ ਲੋਗੋ ਦੱਸੋ ਕਿਹੜਾ ਵਾ ਫਿਰ ਆਪਾਂ। ਹਾਂ ਤੁਸੀਂ ਯੂਟਿਊਬ 'ਤੇ ਤਾਂ ਕਰ ਲੈਂਦੇ ਕਮੈਂਟ ਸਬਸਕ੍ਰਾਈਬ ਸਾਰਾ ਕੁਛ ਕਰ ਲੈਂਦੇ ਹੋ, ਹੁਣ ਇੰਸਟਾਗ੍ਰਾਮ ਦਾ ਸਾਰਾ ਮੈਨੇਜਮੈਂਟ ਮੇਰੇ ਤੋਂ ਹੈ, ਉੱਥੇ ਨਾ ਵਿਊ ਨਾ ਲਾਈਕ ਨਾ ਕੁਛ, ਉਹਨੂੰ ਵੀ ਥੋੜ੍ਹਾ ਸਪੋਰਟ ਕਰੋ ਫੇਸਬੁੱਕ ਅਤੇ ਇੰਸਟਾਗ੍ਰਾਮ ਮੇਰੇ ਕੋਲ। ਹਾਂ ਇੰਸਟਾਗ੍ਰਾਮ ਫੇਸਬੁੱਕ ਉਹਦੇ 'ਤੇ ਵੀ ਨਾਲ ਦੀ ਨਾਲ ਸਬਸਕ੍ਰਾਈਬ ਕਰਦੀ ਆਇਆ ਕਰੋ। ਹਾਂ ਨਹੀਂ ਵੀਰੇ ਆਪਾਂ ਜਿਹੜੀ ਵੀਡੀਓ ਬਣਾਉਂਦੇ ਹਾਂ ਉਹਦੇ ਵਿੱਚ ਜਿਹੜਾ ਫਰੰਟ ਅਤੇ ਬੈਕ ਵਾਲਾ ਹੁੰਦਾ ਵਾ ਆਪਣਾ ਸਟਾਰਟਿੰਗ ਦੇ ਐਂਡ ਵਾਲਾ, ਹਾਂ ਇੰਟਰ ਹੁੰਦੀ ਆ ਉਹ ਸਾਰੀ ਤੇਰੀ ਡਿਜ਼ਾਇਨਿੰਗ ਕੀਤੀ ਹੁੰਦੀ ਆ, ਸਾਰੇ ਗਰੁੱਪ 'ਚ ਹੁੰਦੀ ਬੈਸਟ ਉਹ ਆ। ਅਸੀਂ ਤਾਂ ਜਿਹੜੀ ਵੀਡੀਓ ਬਣਾਉਂਦੇ ਹਾਂ ਉਹਦੇ ਬਣਾਉਂਦੇ ਹਾਂ, ਜਿਹੜੀ ਬੈਸਟ ਹੁੰਦੀ ਆ ਉਹ ਤੇਰੇ ਹੀ ਹੁੰਦੀ ਐਂਟਰ ਉਹ। ਅਤੇ ਜਿਹੜੇ ਨੀਚੇ ਸ਼ੋਅ ਹੋ ਰਿਹਾ ਇਹਨਾਂ 'ਚ ਦੱਸੋ ਸੰਡੇ ਰਾਈਡਰ ਦਾ ਸਭ ਤੋਂ ਬੈਸਟ ਲੋਗੋ ਕਿਹੜਾ ਵਾ, ਕਮੈਂਟ ਕਰਕੇ ਦਿਓ 1, 2, 3 ਜਾਂ 4। ਇੱਕ 5 ਆਪਸ਼ਨ ਵੀ ਹੈਗਾ ਆਹ ਵਾਲਾ, ਇਹ ਮੈਂ ਆਪਦੇ ਦਾਸ ਨੇ ਪਰਸਨਲ ਬਣਾਇਆ ਵਾ ਆਪਣੀ ਫੋਟੋ ਲਗਾ ਕੇ, ਇਹ ਤਾਂ ਜਸਟ ਕਮੇਡੀ ਬਣਾਇਆ ਵਾ। ਅਤੇ ਬਾਕੀ ਲੋਗੋ ਦੇ ਵਿੱਚੋਂ ਸਲੈਕਟ ਕਰਕੇ ਦੱਸੋ ਵੀ ਕਿਹੜਾ ਲੋਗੋ ਸਭ ਤੋਂ ਬੈਸਟ ਆ। ਹਾਂ ਬਾਕੀ ਸਹੀ ਗੱਲ ਸਭ ਦੇ ਅਲੱਗ ਅਲੱਗ ਬਣਾਏ ਆ। ਹੁਣ ਲਓ ਜੀ ਇਹ ਸਭ ਤੋਂ ਜੂਨੀਅਰ ਸਾਈਕਲਿਸਟ ਆ ਇਹ, ਅੱਜ ਤਾਂ ਮਿੱਕੀ ਭਾਈ ਨੇ ਲੇਟ ਕਰਾਤਾ ਨਾ ਬਹੁਤ। ਬੋਲ ਮਿੱਕੀ ਲੇਟ ਕਾਹਦਾ ਕਰਾਇਆ ਅੱਜ, ਭਾਰਾ ਹੋ ਗਿਆ ਸੂਰਜ ਦੇਵਤਾ ਚਮਕ ਰਹੇ ਨੇ ਪੂਰੇ, ਪਰ ਗਰਮੀ ਲੱਗ ਨਹੀਂ ਰਹੀ। ਹੋਰ ਬਸ 10-15 ਮਿੰਟ ਤੱਕ ਆਪਾਂ ਆਪਣੇ ਪੁਆਇੰਟ ਤੇ ਪਹੁੰਚ ਜਾਣਾ ਵਾ ਜਿੱਥੇ ਛੋਲੇ ਭਟੂਰੇ ਤਿਆਰ ਨੇ। ਚਲੋ ਪ੍ਰਭਾਸ਼ ਭਾਈ ਅੱਜ ਤੁਹਾਨੂੰ ਬਹੁਤ ਜ਼ਿਆਦਾ ਮਿਸ ਕਰਦੇ ਹਾਂ ਯਾਰ, ਔਖੇ ਸੌਖੇ ਆ ਹੀ ਜਾਇਆ ਕਰੋ। ਫੌਜੀ ਸਾਹਿਬ, ਐਡਵੋਕੇਟ ਸਾਹਿਬ, ਹੈਰੀ ਭਾਜੀ, ਰਵਿੰਦਰ ਭਾਈ, ਨਹੀਂ ਹੈਰੀ ਭਾਜੀ ਨਹੀਂ, ਉਹ ਤਾਂ ਬੜਾਪਾ ਪੈਨਸ਼ਨ ਲੱਗੀ ਉਹਨਾਂ ਦਾ, ਉਹ ਨਹੀਂ ਆ ਸਕਦੇ। ਕੋਈ ਨਹੀਂ ਆਓਗੇ ਹੈਰੀ ਭਾਜੀ ਵੀ ਜਲਦੀ ਛੇਤੀ ਆਓਗੇ। ਇੱਕ ਸਾਡੇ ਗਰੁੱਪ ਦੇ ਵਿੱਚ ਹੋਰ ਮੈਂਬਰ ਆ ਸਨੀ ਭਾਜੀ, ਉਹਨਾਂ ਦਾ ਕੰਮ ਔਖਾ, ਉਹ ਕਹਿੰਦੇ ਨੇ ਮੇਰਾ ਔਖਾ। ਮਿਸ ਯੂ ਆਲ ਯਾਰ, ਘਰ ਬੈਠੇ ਇੰਜੋਏ ਕਰੋ ਸਾਡੇ ਟ੍ਰਿਪ ਦਾ। ਅਤੇ ਆਪਣਾ ਲਾਸਟ ਰਾਈਡ ਪਹੁੰਚ ਗਿਆ ਬੰਬੇ ਸਾਈਕਲ, ਲਾਸਟ ਪੁਆਇੰਟ ਮੀਟਿੰਗ ਪੁਆਇੰਟ, ਅਤੇ ਬ੍ਰੇਕਫਾਸਟ ਚੱਲ ਰਿਹਾ ਵਾ। ਬ੍ਰੇਕਫਾਸਟ ਦੇ ਵਿੱਚ ਹੈ ਚਾਏ, ਹਾਂਜੀ, ਨਿਊਟਰੀ ਕੁਲਚਾ, ਕਿੱਦਾਂ ਜੀ ਸਵਾਦ ਆ ਨਿਊਟਰੀ ਕੁਲਚਾ, ਐਂਡਾ ਪਾਓ ਬ੍ਰੇਕ ਪਲੇਟ ਦੇ ਵਿੱਚ ਨਜ਼ਾਰਾਦਾਰ ਦੇਖੀਏ।
ਇਹਨੇ ਸਾਈਕਲਿੰਗ ਤੋਂ ਬਾਅਦ ਡਾਈਟ ਫੂਡ ਇਹ ਪੈਡੀਗਰੀ ਹੈ ਬੰਦਿਆਂ ਦੀ ਪੈਡੀਗਰੀ ਹੈ ਭਾਈ ਜ਼ਿਆਦਾ ਮੱਖਣ ਨਾ ਲਾਇਓ ਮੱਖਣ ਪਹਿਲੇ ਬਹੁਤ ਲੱਗਾ ਮੱਖਣ ਅਸੀਂ ਆਪ ਬਹੁਤ ਲਾ ਲੈਂਦੇ ਹਾਂ ਇੱਕ ਦੂਸਰੇ ਨੂੰ ਹਾਂਜੀ ਇਹ ਆ ਗਿਆ ਆਪਣਾ ਬ੍ਰੇਕਫਾਸਟ ਨਿਊਟਰੀ ਕੁਲਚਾ ਔਨ ਰੋਡ ਆਪੋਜ਼ਿਟ ਬੰਬੇ ਸਾਈਕਲ ਨਹੀਂ ਖਾਣੇ ਅਸੀਂ ਫਿਰ ਅਸੀਂ ਰੱਖਣੀਆਂ ਪਲੇਟ ਲਓ ਜੀ ਅੱਜ ਜਿੰਨੇ ਵੀ ਸਾਈਕਲਿਸਟ ਸੀਗੇ ਸਭ ਨੇ ਬਹੁਤ ਮਸਤੀ ਮਾਰੀ ਰਾਹ ਦੇ ਵਿੱਚ ਆਪਣੇ ਗਰੋਇੰਗ ਸਟਾਰ ਆ ਜੀ ਸਾਡੇ ਗਰੁੱਪ ਦੇ ਵਿੱਚ ਹਰਮਨ ਹੋਈ ਪਈ ਆ ਸਾਰੇ ਕਿਤੇ ਹਰਮਨ ਬੰਬੇ ਸਾਈਕਲ ਹਾਊਸ ਨਾਲ ਸਰਟੀਫਿਕੇਟ ਕੰਗ੍ਰੈਚੁਲੇਸ਼ਨ ਬਈ ਹੁਣ ਰਾਜਾ ਬੇਟਾ ਦੇ ਪਾਪਾ ਬਹੁਤ ਖੁਸ਼ ਹੋਣਗੇ ਚਲੋ ਜੀ ਅਟੈਂਸ਼ਨ ਹੈਪੀ ਬਰਥਡੇ Happy birthday to you, happy birthday to you, happy birthday Minky. ਓ ਨਹੀਂ ਇਤਨਾ ਇੱਕ ਵਾਲਾ ਪਹਿਲਾਂ ਪੁੱਛਾਂ ਲੈ ਬੈਠਦੇ ਹੋ ਨਾਲ ਹੀ ਇਹ ਹਲਕਾ ਚਾਹੀਦਾ ਇਹ ਹਾਲ ਮੇਕਅਪ ਕਰਤਾ ਥੋੜਾ ਜਿਹਾ ਬਣਦਾ ਆ ਸਟਾਰ ਰਾਈਡਰ ਇਧਰ ਆਓ ਅੱਜ ਸਾਈਕਲ ਰਾਈਡਿੰਗ ਵੀ ਹੋ ਗਈ ਇਹਦਾ ਕੇਕ ਸੈਰੇਮਨੀ ਵੀ ਹੋ ਗਈ ਮਿੱਕੀ ਕੋਹਲੀ ਤੇ ਸਭ ਨੂੰ ਪ੍ਰਾਈਜ਼ ਵੀ ਮਿਲ ਗਏ ਆ ਅੱਜ ਤਾਂ ਖਾਸ ਪ੍ਰਾਈਜ਼ ਸਾਡੇ ਬੰਦੇ ਨੂੰ ਮਿਲਿਆ ਹਰਮਨਪ੍ਰੀਤ ਸਿੰਘ ਨੂੰ ਸਾਰੇ ਪੂਰੇ ਮੌਜ ਮਸਤੀ ਦੇ ਵਿੱਚ ਇੰਜੋਏ ਕਰਦੇ ਹੋਏ ਭਾਅ ਜੀ ਅੱਜ ਤੁਸੀਂ ਹੁੰਦੇ ਨਾ ਨਜ਼ਾਰਾ ਕੁਛ ਹੋਰ ਸੀਗਾ ਮੈਂ ਚੌਥੀ ਪੰਜਵੀਂ ਵਾਰ ਤੁਹਾਨੂੰ ਯਾਦ ਕਰ ਲਿਆ ਤੇ ਬਾਕੀ ਉਹ ਜ਼ੁਕਾਮ ਹੋਏ ਨਾ ਉਹਨਾਂ ਨੂੰ ਚਿੱਕਾ ਮਾਰ ਮਾਰ ਕੇ ਤੇ ਇੱਥੋਂ ਹੁਣ ਸਾਰਿਆਂ ਨੇ ਆਪਣੇ ਆਪਣੇ ਰਾਹ ਹੋਏ ਨਾ ਅਲੱਗ ਅਲੱਗ ਤੇ ਬਾਕੀ ਕਮੈਂਟ ਕਰਦੇ ਰਹੋ ਕਿੱਦਾਂ ਦਾ ਬਲੌਗ ਲੱਗਿਆ ਤੇ ਲੋਗੋ ਸਾਡਾ ਕਿਹੜਾ ਹੋਵੇ ਤੇ ਉਹ ਵੀ ਸੈੱਟ ਕਰਾ ਦਿਓ ਸਾਡਾ ਤੇ ਬਾਕੀ ਕੋਈ ਕਮੀ ਪੇਸ਼ੀ ਹੋ ਗਈ ਉਹ ਵੀ ਥੱਲੇ ਕਮੈਂਟ ਕਰ ਦਿਓ ਤੇ ਹੋਰ ਕੁਛ ਕਹਿਣਾ ਚਾਹੋਗੇ ਸੁਧਾਰ ਤਾਂ ਜ਼ਰੂਰ ਹੋਊਗਾ ਯਾਰ ਇਹ ਸਾਨੂੰ ਨਹੀਂ ਮਿਲਿਆ ਇਹ ਸਾਡਾ ਬਾਕੀ ਚੈਨਲ ਸਬਸਕ੍ਰਾਈਬ ਸਕਰਪਾਰਾ ਕੀ ਹੁੰਦਾ ਸਬਸਕ੍ਰਾਈਬ ਕਰ ਦਿਓ ਓਕੇ ਜੀ ਬਾਏ